جی السلام علیکم ویورز، کیا حال چال ہے؟ ٹھیک ٹھاک ہے، امید کرتا ہوں خیریت سے ہوں گے۔ الحمدللہ بھائی میں بھی بالکل ٹھیک ٹھاک ہوں، اللہ تعالیٰ کا بڑا احسان ہے۔ تو آپ سنائیں کیسے ہیں؟ امید ہے کہ خیریت سے ہوں گے۔ تو آج پھر جناب بہت ایکسائٹنگ ویڈیو کے ساتھ میں آپ بھائیوں کی خدمت میں حاضر ہوا ہوں۔ تو جناب آج میں آپ کے سامنے جو ہے نا وہ ایک بڑی انٹرسٹنگ سی ویڈیو لے کے آ رہا ہوں۔ بہت بھائیوں کی فرمائش تھی کہ یار بھائی کچھ اس طرح سے کریں کہ پلیز ہمیں جو ہے نا وہ گائیڈ کر دیں کہ کون کون سی مشکلات ہوتی ہیں یار، مطلب کہ کوئی اس طرح کا ہو جائے نا، ہمیں پتہ چل جائے کہ پاکستان سے جو ہے وہ ادھر جانے سے بندے کو کیا کیا نقصانات ہوتے ہیں۔ تو یار میں تو جو ہے نا سب سے پہلے تو یہی کہتا ہوں کہ بھائی پلیز آپ کوشش یہی کیا کریں کہ آپ الیگل طریقہ نہ اختیار کریں، کوئی بھی وزٹ ویزا، بزنس ویزا، اسٹڈی ویزا یار لگوا لیں، پرتگال کا، جرمنی کا، آسٹریا کا، بیلجیم کا، ناروے کا، اور اس کے بعد جناب پولینڈ کا لگتا ہے، یوکرین کا لگتا ہے، لیٹویا کا لگتا ہے، ہنگری کا لگتا ہے، آسٹریا کا لگتا ہے، اتنے کنٹریز دیتے ہیں میرے ساتھ بھائی بہت سے ہیں جو ادھر میں نے آ کے پتہ کیا تو وہ سارے مجھے بتاتے ہیں کہ بالکل آپ صاحب یہاں پہ ویزے لگتے ہیں، ہم ویزا لے کے آئے ہیں۔ تو آپ لوگوں کو میں یہی ریکمینڈ کروں گا یار، لاہور میں کافی کنسلٹنٹ ہیں، فیصل آباد میں ہیں، جیلوں میں ہیں، اسلام آباد تو خیر ہر کنٹری کی امبیسی ہے، آپ وہاں سے پتہ کر سکتے ہیں۔ تو باقی ایز یو وش، تو ابھی تو میں آپ کو یہی کہوں گا کہ آپ جو ہے نا وہ الیگل بالکل نہ نکلیں۔ تو پھر بھی جناب آج میرے ساتھ ایک میرے بہت ہی پیارے بھائی ہیں جو الیگل پاکستان سے آئے ہیں، تو ان کے ساتھ کیا کیا پریشانیاں آئیں اور ان کا پاکستان سے لے کے جو ہے وہ یہاں تک پہنچنے تک کا سفر جو ہے وہ ان سے ڈسکرائب کرتے ہیں کہ جناب کس طرح کا جو ہے تھا وہ نظام رہا تھا۔ تو بس سکول جانا ہوتا ہے تو تبھی میں پہلے آ جاتا ہوں، میں کہتا ہوں کہ بھائیوں کے ساتھ جو ہے نا وہ اچھی سی ویڈیو شیئر کر لیتے ہیں۔ تو جناب آج میرے ساتھ جو ہے وہ ہمارے بھائی جو ہیں ان کو میں بلاتا ہوں۔ چاندو بھائی آ جائیں یار، آپ ادھر مزے لے رہے ہیں اکیلے، آ جائیں ویوز کے ساتھ اپنی۔ تو جناب یہ میرے بھائی ہیں، ان کا نام محمد سفیان ہے، ویسے چاندو مہر کے نام سے یہ مشہور ہیں، تو بھائی جان ڈسکا سے ہیں۔ تو چلو کر لگاتے ہیں ان سے گپ شپ۔ جی السلام علیکم سفیان بھائی، کیا حال ہے؟ وعلیکم السلام، ٹھیک ٹھاک، آپ سب ٹھیک؟ تو کدھر ہوتے ہیں یار، نظر ہی نہیں آتے، میں نے بہت دفعہ ٹرائی کیا ہے کہ آپ، وہ میں ابھی اسکول میں گیا ہوا تھا، آپ کی کال آئی تو میں تو جناب سفیان بھائی ہیں، سیالکوٹ کے قریب سے ڈسکا سے ہیں، تو ان سے آج گپ شپ لگاتے ہیں۔ اور سفیان بھائی کیسے ہیں آپ؟ ٹھیک ہیں، شکر اللہ کا۔ تو ماشاء اللہ کنگریچولیشن کہ آپ جو یورپ میں تو انٹری آپ کی ہو چکی ہے، تو میں بھی بخوبی جانتا ہوں کہ کس طرح کی جو ہے نا وہ مشکلات تھیں، جس طرح بندہ یورپ سے آیا تھا تو پاکستان میں ہمیں کس طرح کا جو ہے وہ نظام بنا، پھر وہاں سے ایران ہے، جو بھی مشکلات تھیں آپ کو بھی پتہ ہے۔ تو جناب ویوز کہتے تھے کہ جو ہے نا وہ ہم اس طرح کریں، تو آپ ہمیں بتائیں کہ آپ کے ساتھ کیا کیا مسائل تھے، کس طرح آپ پاکستان سے نکلے، تو کیسے آپ کا ارادہ بنا، تو پھر جو ہے نا وہ اپنا سفر ذرا بتائیں۔ تو سنتے ہیں جناب ان کی کہانی۔ السلام علیکم، کیا حال ہے ویوز؟ سب خیریت ہوں گے؟ اور جناب باقی سب خیریت ہے؟ ٹھیک ٹھاک، سب خیر کی شکر اللہ پاک دا۔ تے ٹھیک ہے جناب، شروع کرنے ہیں پھر تہاڈا سفر جڑا وہ پاکستان تو لے کے یورپ دا کس طرح سی، تے ذرا دسو پھر سانو، سنتے ہیں جناب۔ جی جی، میں نا اپنا پاکستان دے وچ سیالکوٹ، اپنا ضلع سیالکوٹ، تحصیل ڈسکا، ڈسکا شہر تو، تے اب صاحب میں اوتھے ویلڈنگ دا کام کردا سی۔ اچھا، تو ویلڈر تھا؟ ویلڈر دا، الحمدللہ ویلڈنگ دا کام کریدا سی۔ میرا یار دوست اتنے آیا، انہیں آ کے مشورہ دیتا، شام دا ٹائم سی تے میرے کو آیا۔ اچھا، آ کے یار ایک بندہ گیا اپنا یونان گیا یورپ، ڈینکی دے رستے، میں نہیں پتا ڈینکی کی ہوندی یا کی اپنا سسٹم، کوئی نہیں اس بارے علم۔ اچھا، اس نے نا میرے نال گل کی کہ یار اس طرح ڈینکی لگتی، ایجنٹ کیتا جاتا ہے، فلان ہوں، ٹیم ہوں، چلیے کھلے پیسے، گوریاں شوریاں ویکھاں گے، میم ویسے پہ میم کوئی شہ نہیں، کھلم خالی، ایسے جھوٹ نے انہیں مروایا مینو، آ واپس چلا گیا، پاکستان تر گیا۔ اچھا، تے آپ صاحب وہ تو جدو پاکستان نکل آئی نا، پھر انہوں ایجنٹ نو فون کیتا، کال کیتی، اسی ٹائم ہی وہ سارے اپنا ترتیب کر کے آئی پی لائی، انہیں میں کہا چل ٹھیک ہے یار، چل چل رہے، انہیں فون کیتا، ایجنٹ نو فون کیتا، انہیں کہا تہاڈے کول لاں گا میں نا 1,70,000 روپیہ لاں گا، تے تہانوں میں نا اگے پہنچا دیاں۔ اچھا، اگے مطلب کتے پہنچا؟ اگے ترکی پہنچا دیاں گا میں، ترکی تک تہاڈے کول اتنی پیمنٹ لاں گا، تے تسی نال جے رہنا 30-40,000 روپیہ اپنی جیب چ لے کے آنا، اپنا خرچہ سب کچھ۔ تے اہی آپ صاحب اوتھے اپنا گل کیتی، اس ٹائم اودے ڈن ڈن کیتی ہے، تے گھر دیاں نوں نہیں پتا ہے، پھر جا گھر گالاں گولاں پیاں چھیری اس بارے گل، لیکن انہاں منع کر چھڑے۔ اچھا، لیکن جڑا میرا یار سی نا، میں اودے رابطہ تے نہیں ہویا، ہن میں انہوں ایک واری پھر پوچھاں گا۔ اچھا، اگر وہ کون آپ دوست ہیں، وہ آپ کی ویڈیو ہو سکتا ہے دیکھ لیں، جی جی، تو اب جو ہے نا وہ ان کو بھی بتا دیں کہ میں تم سے آ کے دیکھوں گا اگر رابطہ ہو گیا نا۔ قاسم مغل صاحب جناب، تہن میں آ کے ان شاء اللہ لازم ملاں گا، میں تو پیپر جمع کرائے نے، ویکھ لو 3-4 سال ہو گئے مینوں تے کھجل ہوندے، تو مینوں چھڈ گئے راج، یہ گلاں ماریاں نے، تو باقی ان شاء اللہ آ کے گپ شپ ہوے گی۔ تے
ਫਿਰ ਮੈਂ ਮਿਲਾਂਗਾ ਅਤੇ ਨਾ ਸਾਰੀ ਬੈਗ ਕਰਾਂਗਾ ਜਿੱਥੇ ਛੱਡ ਕੇ ਗਿਆ ਅੱਲਾ ਦਿਆਂ ਬੰਦਿਆਂ। ਅੱਛਾ ਅਤੇ ਫਿਰ ਆਪ ਸਾਹਿਬ ਉਹਦੇ ਨਾਲ ਗੱਲ ਕੀਤੀ ਹੈ, ਉਹਨੇ ਕਿਹਾ ਆਪਣਾ ਹੀ ਇਕੱਲਿਆਂ ਦੋਵਾਂ ਬਹਿ ਕੇ ਬਾਹਰ ਰੂੜੀ 'ਤੇ ਬੈਠੇ ਹਾਂ, ਰੂੜੀ 'ਤੇ ਬਹਿ ਕੇ ਰੂੜੀ 'ਤੇ ਬਹਿ ਕੇ ਸਲਾਹ ਸ਼ਲੂ ਕਰ ਰਹੇ ਹਾਂ, ਯਾਰ ਇੰਝ ਕਰ ਲਈ, ਫਲਾਨ ਕਰ ਲਈ, ਟੀਕ ਕਰ ਲਈ, ਕੋਈ ਐਸੀ ਕੋਈ ਆਪਣਾ ਨਾ ਨਾ ਕਿ ਪਾਸੇ ਕੋਈ ਗੱਲ ਚੱਲੀ ਅਸੀਂ। ਫਿਰ ਰਾਤ ਦੇ ਕੋਈ 11 ਕੁ ਵਜੇ ਨੇ ਅਤੇ ਅਸੀਂ ਆਪਣਾ ਉਹਦੇ ਕੋਲ, ਫਿਰ ਉਹਨਾਂ ਦੇ ਘਰ ਗਏ, ਏਜੰਟ ਵਾਲੇ ਦੇ ਘਰ ਗਏ, ਉਹਦੇ 'ਚ ਘਰ ਜਾ ਕੇ ਤਰਲੇ ਮਿੰਟ ਕੀਤੇ ਕਿ ਘਰ ਦੇ ਦੱਸਣ ਤੋਂ ਬਗੈਰ ਅਸੀਂ ਜਾਣਾ ਚਾਹੁੰਦੇ ਹਾਂ। ਅੱਛਾ। ਅਤੇ ਉਹਨੇ ਫਿਰ ਹਾਮੀ ਭਰੀ, ਚਲੋ ਠੀਕ ਹੈ, ਤੁਹਾਨੂੰ ਜਦੋਂ ਤੁਸੀਂ ਉੱਥੋਂ ਨਿਕਲੇ ਮੈਂ ਤੁਹਾਡੇ ਘਰ ਦੇ ਹੁੰਦਾ ਅੱਛਾ। ਅਸੀਂ ਕਿਹਾ ਠੀਕ। ਫਿਰ ਸਵੇਰੇ ਕੋਈ 8 ਦਾ ਟਾਈਮ ਸੀ, ਘਰੋਂ ਮੈਂ ਕੰਮ 'ਤੇ ਨਿਕਲਿਆ ਅਤੇ ਕੰਮ 'ਤੇ ਹੁੰਦੇ ਹੀ ਫਿਰ ਉਹ ਵੀ ਆਪਣੇ ਕੰਮ 'ਤੇ ਆਇਆ, ਮੈਂ ਵੀ ਘਰੋਂ ਕੰਮ 'ਤੇ ਆਇਆ ਵਾਂ, ਅੱਡੇ 'ਤੇ ਆਏ ਹਾਂ ਅਤੇ ਆਪਣਾ ਅੱਲਾ ਖੈਰ ਰੱਖੇ ਵੀ ਟਿਕਟਾਂ ਲਈਆਂ ਕੋਇਟੇ ਦੀਆਂ। ਤੇ ਫਿਰ ਅਸੀਂ 24 ਘੰਟੇ ਬਾਅਦ ਕੋਇਟੇ ਪਹੁੰਚੇ। ਅੱਲਾ ਕਹਿ ਰਿਹਾ। ਅੱਛਾ, ਉਹਨੇ ਕਿਹਾ ਸੀ ਕਿ ਤੁਸੀਂ ਕੋਇਟੇ ਪਹੁੰਚਣਾ? ਉਹਨੇ ਕਿਹਾ ਕੋਇਟੇ ਤੁਸੀਂ ਆਣਾ ਵੇ, ਅੱਗੋਂ ਮੈਂ ਤੁਹਾਨੂੰ ਨੰਬਰ ਦਿਆਂਗਾ, ਬੰਦਾ ਤੁਹਾਨੂੰ ਮਿਲੇਗਾ, ਤੁਹਾਨੂੰ ਬੜੇ ਬਾਇੱਜ਼ਤ ਤਰੀਕੇ ਨਾਲ ਆਪਣਾ ਗੱਡੀ 'ਚ ਲੈ ਕੇ ਜਾਏਗਾ, ਅੱਛਾ ਜੀ, ਰੋਟੀ ਪਾਣੀ ਲੱਭੇਗੀ, ਵਾਹ, ਤੇ ਤੁਹਾਨੂੰ ਪੂਰੇ ਆਪਣਾ ਤੁਸੀਂ ਤੁਹਾਨੂੰ ਲੱਗੇਗਾ, ਤੁਸੀਂ ਐਂ ਜੀ ਯੂਰਪ ਜਾ ਰਹੇ ਹੋ ਤੇ ਪੂਰੀ ਚਸ ਨਾ ਜਾਓ, ਲੱਗੇ ਸਬਜ਼ ਬਾਗ, ਸਬਜ਼ ਬਾਗ। ਕਹਿੰਦਾ ਤੁਸੀਂ ਜਾਓ ਗੋਏ। ਅਸੀਂ ਗਏ, ਅਸੀਂ ਆਪਣਾ ਬੱਸ ਤੋਂ ਉਤਰੇ, ਉਹਨੂੰ ਫੋਨ ਕੀਤਾ, ਕੋਇਟੇ ਜਦੋਂ ਅਸੀਂ ਆਪਣਾ ਪਹੁੰਚ ਗਏ, 24 ਘੰਟਿਆਂ ਦਾ ਸਫ਼ਰ ਸੀ, ਤਾਂ ਭੁੱਖੇ ਹਾਂ, ਬਿਲਕੁਲ ਭੁੱਖੇ, ਅਤੇ 30,000 ਨਹੀਂ ਮੇਰੇ ਕੋਲ ਕੋਈ ਹੋਣਾ, ਕੋਈ 15 ਕੁ ਹਜ਼ਾਰ, ਦੂਸਰੇ ਕੋਲ 8-9 ਹਜ਼ਾਰ ਸੀ। ਮੈਨੂੰ ਕਿ ਅਸੀਂ ਬਾਹਰੋਂ 11 ਦੋਸਤਾਂ ਕੋਲ ਇਕੱਠੇ ਕਰ ਕੁੜ ਕੇ ਚੋਰੀਆਂ ਤਾਂ ਦਿੱਤੇ ਨਹੀਂ ਹੋਣਾ, ਮੁੰਡੇ ਨਫ਼ ਨਾ ਜਾਣ ਕੇ ਘਰ ਆ, ਕੋਈ ਪੈਸਾ ਨਹੀਂ ਦਿੱਤਾ, ਅਤੇ ਮੇਰੇ ਉਸਤਾਦ ਹੋਰੀ ਵੀ ਅਗਰ ਵੇਖ ਰਹੇ ਹੋਣ, ਮੈਂ ਉਹਨਾਂ ਤੋਂ 1500 ਦੇਣਾ ਜੀ ਉਧਾਰ, ਮੈਂ ਉਹਨਾਂ ਦਾ 1500 ਆ ਕੇ ਦੇਣਾ ਵੇ, ਤੇ ਮੈਂ ਇਨਸ਼ਾਅੱਲਾ ਕੱਲਾਂਗੇ ਜਦੋਂ ਕੰਮ ਤੇ ਲੱਗਾਂਗਾ, ਮੈਂ ਲਾਜ਼ਮ ਕਰਾਂਗਾ। ਸਤਾ ਜੀ ਦੁਆ ਕਰਿਆ ਜੇ ਬੱਚੇ ਵਾਸਤੇ ਇਨਸ਼ਾਅੱਲਾ ਜੀ। ਆਪ ਸਭ ਮੇਰੇ ਸਾਥ ਹੋ ਰਹੀ ਨੇ ਬਹੁਤ ਚੰਗੇ ਮੌਸਮ, ਚਲੋ ਅੱਲਾ ਤਾਲਾ ਜ਼ਿੰਦਗੀ ਤੰਦਰੁਸਤੀ ਦੇ, ਤੇ ਅਸੀਂ ਆਪ ਸਭ ਉੱਥੇ ਆਏ ਆ, ਆਪਣਾ ਕੀ ਨਾਂ ਲਈਦਾ, ਕੋਇਟੇ ਆਏ ਆ, ਕੋਇਟੇ ਆ ਕੇ ਉਤਰੇ ਆ, ਫਿਰ ਉਹਨੂੰ ਫੋਨ ਕੀਤਾ ਵੇ, ਅੱਛਾ, ਤੇ ਉਹਨੇ ਅੱਗੋਂ ਸਾਨੂੰ ਇੱਕ ਬੰਦੇ ਦਾ ਨੰਬਰ ਦਿੱਤਾ, ਅਸੀਂ ਉਹਨੂੰ ਕਾਲ ਕੀਤੀ, ਅੱਛਾ, ਅਸੀਂ ਕਿਹਾ ਹਾਂਜੀ ਭਾਈ ਜਾਨ, ਅੱਛਾ ਲੋਰੋ ਤੁਸੀਂ ਕੋਇਟੇ ਰੇਲ ਗੱਡੀ ਤੇ ਗਏ? ਨਹੀਂ ਨਹੀਂ, ਬੱਸ ਤੇ, ਬੱਸ ਤੇ ਉਹਦੀ 2000 ਕਿਰਾਇਆ ਲੈਂਦੀ ਹੈ, 2-2500 ਰੁਪਏ, 2500 ਕਿਰਾਇਆ ਸੀ, ਤੇ ਉਹਦਾ ਕਿਰਾਇਆ 2500 ਦੇ ਕੇ ਅਸੀਂ ਉੱਥੇ ਕੋਇਟੇ ਪਹੁੰਚੇ, ਫਿਰ ਉਹਨੂੰ ਫੋਨ ਕੀਤਾ, ਅੱਛਾ, ਉਹ ਸਾਨੂੰ ਕਹੇ ਕਿ ਯਾਰ ਤੁਸੀਂ ਇੰਨੇ ਹੋ, ਤੁਸੀਂ ਪਾਗਲ ਹੋ, ਮੈਨੂੰ ਫੋਨ ਕਰਨ ਦਿਓ, ਮੈਂ ਤੁਹਾਨੂੰ ਦੱਸਣਾ ਵਾ, ਤੁਸੀਂ ਆਪੇ ਹੀ ਆ ਜਾਓ, ਮੇਰੇ ਕੋਲ ਨਹੀਂ ਆਇਆ ਜਾਂਦਾ, ਮੈਂ ਵੇਲਾ ਨਹੀਂ, ਜਿਹੜਾ ਬੰਦਾ ਅਗਲੇ ਏਜੰਟ ਦਾ, ਅਗਲਾ ਬੰਦਾ ਏਜੰਟ ਦਾ ਬੰਦਾ ਸੀ, ਉਹਨੇ ਕਿਹਾ ਮੈਂ ਮੇਰੇ ਕੋਲ ਮੈਨੂੰ ਨਾ ਫੋਨ ਕਰੋ, ਤੁਹਾਨੂੰ ਉਹ ਦੱਸਦਾ ਜੋ ਤੁਸੀਂ ਕਰਨਾ ਵੇ, ਉਹਨੇ ਫਿਰ ਸਾਨੂੰ ਦੱਸਿਆ ਯਾਰ ਇੱਥੇ ਨਾ ਇੱਕ ਸਦਾਬਹਾਰ ਅੱਡਾ ਹੈ ਮੇਰਾ ਖਿਆਲ, ਸਦਾਬਹਾਰ ਗੱਡੀਆਂ ਲਾਂਦੀ ਉੱਥੇ ਜਾ ਕੇ, ਗੱਡੀਆਂ ਤੁਹਾਨੂੰ ਉੱਥੇ ਨਹੀਂ ਲਾਇਆ? ਨਹੀਂ ਨਹੀਂ, ਉਸ ਤੋਂ ਪਿੱਛੇ ਉਹਨੇ ਲਾਇਆ ਸੀ, ਪੜਾ ਹੀ ਨਾ ਬਾਹਰ ਹੀ, ਅੱਗੇ ਨਾਕੇ ਲੱਗਿਆ ਪੁਲਿਸ ਸੀ, ਅਸੀਂ ਤਾਂ ਬੜੇ ਸਕੂਨ ਨਾਲ ਆ ਰਹੇ ਹਾਂ, ਕੋਈ ਟੈਨਸ਼ਨ ਨਹੀਂ ਹੈ, ਅਸੀਂ 1.5 ਲੱਖ ਰੁਪਇਆ ਦੇਣਾ, ਟੈਨਸ਼ਨ ਹੀ ਕੋਈ ਨਹੀਂ, ਉਹਨੇ ਸਾਨੂੰ ਆਖਿਆ ਕੋਈ ਮੁਸ਼ਕਲ ਨਹੀਂ, ਰਾਜ ਪੁਲਿਸ ਤੁਹਾਡੀ ਇੱਜ਼ਤ ਕਰੇਗੀ, ਬਿਲਕੁਲ ਬਿਲਕੁਲ, ਕਹਿੰਦਾ ਪੁੱਛਿਆ ਤੁਹਾਨੂੰ ਫੌਜ, ਕੋਈ ਟੈਨਸ਼ਨ ਨਹੀਂ, ਕੋਈ ਮਸਲਾ ਹੀ ਨਹੀਂ ਹੋਏਗਾ, ਅੱਛਾ, ਤੇ ਲੇਕਿਨ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ ਕਿ ਯਾਰ ਯੂਰਪ ਇੱਦਾਂ ਜਾਣਾ, ਟਿੰਕੀ ਲਾਣੀ, ਫਲਾਨ ਕਰਨਾ, ਠੀਕ ਕਰਨਾ, ਤੇ ਫਿਰ ਅਸੀਂ ਉਹਨੂੰ ਕੀਤਾ ਫੋਨ, ਬੈਕ ਕਾਲ ਕੀਤੀ, ਉਹਨੇ ਫਿਰ ਕਿਹਾ ਯਾਰ ਤੁਸੀਂ ਇੱਥੋਂ ਇੱਕ ਰਕਸ਼ਾ ਲਵੋ ਤੇ ਸਦਾ ਭਾਰਤ ਦੇ ਤੁਰ ਜਾਓ, ਫਿਰ ਅਗਲੇ ਬੰਦੇ ਨੂੰ ਮੈਂ ਦੱਸਣਾ ਤੁਹਾਨੂੰ, ਅੱਛਾ, ਸਦਾ ਭਾਰਤ ਦੇ ਤੁਰ ਗਏ, ਰਕਸ਼ਾ ਵਾਲੇ ਨੇ 450 ਰੁਪਇਆ ਸਾਡੇ ਕੋਲ ਲਿਆ, ਅਸੀਂ 3 ਜਣੇ, ਆਹ 3 ਜਣੇ ਹੈ ਮੇਰਾ ਖਿਆਲ, ਅੱਛਾ, ਤੇ 450 ਰਕਸ਼ਾ ਵਾਲੇ ਦਿੱਤਾ, ਸਦਾ ਭਾਰਤ ਅੱਡੇ ਤੇ ਗਏ, ਤੇ ਸਦਾ ਭਾਰਤ ਅੱਡੇ ਤੇ ਨਾ ਬਿਲਡਿੰਗ ਤੇ ਉੱਥੋਂ ਫਿਰ ਇੱਕ ਬੰਦਾ ਆਇਆ, ਉਹ ਹੋਟਲ ਤੇ ਉੱਤੇ ਬੈਠੇ, ਫਿਰ ਉੱਤੇ ਲੈ ਗਿਆ, ਉਹ ਸਾਨੂੰ ਉੱਤੇ ਲੈ ਗਿਆ, 450 ਉਹਨੂੰ ਦਿੱਤਾ, ਫਿਰ 300-300 ਰੁਪਇਆ ਉਹਨੂੰ ਹੋਟਲ ਵਾਲੇ ਨੂੰ ਦਿੱਤਾ ਉੱਤੇ ਕਰਨ ਦਾ, ਉਹ ਕਿੰਨੀਆਂ ਰਾਤਾਂ ਉੱਥੇ ਰਹਿ ਸੋ? ਅਸੀਂ ਉੱਥੇ ਰਾਤਾਂ ਰੂਤਾਂ ਨਹੀਂ ਰਹੇ, ਅਸੀਂ ਰਹੇ ਹਾਂ ਕੁਝ 3-4 ਘੰਟੇ, ਉਹ ਸਦਾ ਭਾਰ ਹੋਟਲ ਦੇ ਵਿੱਚ ਬੜੇ ਸਾਲ ਖੱਬੇ ਪਾਸੇ ਹੋਟਲ ਸੀ, ਉੱਥੇ ਰੋਟੀ ਨਹੀਂ ਖਾਧੀ? ਨਹੀਂ, ਰੋਟੀ ਰੋਟੀ ਨਹੀਂ, ਅਸੀਂ ਕੋਈ ਸ਼ੈ ਨਹੀਂ ਖਾਧੀ, 24 ਘੰਟਿਆਂ 'ਚ ਕੁਝ ਨਹੀਂ, ਅਸੀਂ ਕਹੇ ਚਲੋ ਹੁਣ ਚੱਲੇ ਹਾਂ, ਕੋ ਲੰਗਰ ਚੰਗਰ ਪਤਾ ਲੱਭੇਗਾ, ਲੇਕਿਨ ਉਹਨੇ ਬਾਬਾ ਜੀ ਸਾਨੂੰ ਘਾਹ ਨਹੀਂ ਪਾਇਆ। ਅੱਛਾ, ਵੈਸੇ ਉਹ ਜਿਹੜਾ ਨਾਲ ਹੋਟਲ ਹੈ ਨਾ, ਉੱਥੇ ਰੋਟੀ ਖਾ ਲੈਣੀ ਚਾਹੀਦੀ ਹੈ ਜਦੋਂ ਸਫ਼ਰ ਕਰਕੇ ਆਓ, ਉਹ ਇੱਕ ਤਾਂ ਪੈਸੇ ਤਾਂ ਜ਼ਿਆਦਾ ਲੈਂਦੇ ਨੇ, ਪਰ ਰੋਟੀ ਖਾ ਲੈਣੀ ਚਾਹੀਦੀ ਅੱਗੋਂ, ਕਿਉਂਕਿ ਰੋਟੀ ਤਾਂ ਤੁਹਾਡੀ ਪਾਕਿਸਤਾਨੀ ਰੋਟੀ ਅੱਗੋਂ ਖਤਮ ਹੋ ਜਾਣੀ, ਉਹ ਕੋਇਟਾ ਹੋਟਲ ਦੇ ਵਿੱਚ ਬਈ ਆਖਰੀ ਰੋਟੀ ਹੁੰਦੀ ਹੈ, ਠੀਕ ਹੈ ਨਾ? ਅੱਛਾ, ਤੇ ਫਿਰ ਆਪ ਸਾਹਿਬ ਆਪਣਾ ਅੱਲਾ ਖੈਰ ਰੱਖਿਆ, ਉੱਤੇ ਤੁਰ ਗਏ, ਉੱਥੇ ਜਾ ਕੇ ਉਹਨੇ ਕਮਰੇ ਦੇ ਵਿੱਚ ਕਮਰਾ ਖੋਲਿਆ ਹੀ, ਅੱਛਾ, ਤੇ ਅੰਦਰ ਵੇਖਿਆ 40-50 ਪਹਿਲਾਂ ਹੀ ਪਏ ਰਹੇ, ਓਏ ਹੋਏ, ਉੱਤੇ ਕੰਬਲ ਪਏ, ਗੰਦੇ ਮੁਸ਼ਕ ਆਵੇ ਪਈ, ਉੱਤੇ ਬੂਟ ਜਲਾਬਾਂ ਹੋਏ ਹੋਏ, ਤੇ ਅਸੀਂ ਨਿਕਲੇ ਸੋ, ਸਰਦੀਆਂ ਸੀ ਕਿ ਗਰਮੀਆਂ ਸੀ? ਮੈਂ ਸਰਦੀਆਂ ਸ਼ੁਰੂ ਹੁੰਦੀਆਂ ਹਨ ਭਈਆਂ, ਅੱਛਾ ਅੱਛਾ, ਨਾਰਮਲ ਮਤਲਬ ਕਿ ਜਰਸੀ ਪਾ ਲੈਣੀ ਮਾੜੀ ਮੋਟੀ, ਕੰਬਲ ਸ਼ੰਬਲ ਲੈ ਲੈਣੇ, ਮੌਸਮ ਸੀਗਾ, ਅੱਛਾ, ਅਸੀਂ ਉੱਥੇ ਪਹੁੰਚੇ, ਉਹਨਾਂ ਕੰਬਲ ਸ਼ੰਬਲ ਲਏ ਤੇ ਆਪਣਾ, ਤੇ ਸਾਨੂੰ ਕਹਿੰਦਾ ਤੁਸੀਂ ਵੀ ਇੰਜ ਮਾਰ ਜਾਓ, ਅੱਛਾ ਜੀ, ਅਸੀਂ ਕਿਹਾ ਅਸੀਂ ਤੇ ਇੰਜ ਜਾਣਾ ਹੀ ਨਹੀਂ, ਸਾਡੀ ਗੱਲ ਹੀ ਨਹੀਂ ਹੋਈ ਹੈ, ਹਾਂ 1.5-1.5 ਲੱਖ ਰੁਪਇਆ ਦੇਣਾ ਸਾਡੀ ਜੇਬ 'ਚ ਇੰਨੇ ਪੈਸੇ ਨੇ, ਤੇ ਅਸੀਂ ਇੰਜ ਜਾਣਾ ਹੀ ਨਹੀਂ, ਉਹਨੇ ਸਾਨੂੰ ਫੜਿਆ ਬਾਬਾ ਜੀ ਆਪਣਾ, ਤੇ ਇੱਥੋਂ ਬਾਂਹ ਤੋਂ ਫੜਿਆ ਉਹਨੇ ਅੰਦਰ ਸਾਨੂੰ, ਧਿੱਕ ਕੇ ਨਾ ਬੂਹਾ ਮਾਰ ਕੇ, ਅੱਛਾ, ਅਸੀਂ ਰਹੇ ਹਾਂ ਉੱਥੇ ਕੋਈ 3-4 ਘੰਟੇ ਰਹੇ ਹਾਂ, ਫਿਰ ਉਹ ਆਇਆ, ਉਹਨੇ ਸਾਨੂੰ ਲਿਆ ਕੇ ਨਾ
ਫਿਰ ਉਹਨੇ ਸਾਨੂੰ ਕਿਹਾ ਕੱਪੜੇ ਛੱਪੜੇ ਬਦਲੋ ਅੱਛਾ ਤੇ ਤੁਹਾਡਾ ਸਫ਼ਰ ਹੈ ਹੁਣ ਅੱਗੋਂ ਬਲੋਚਿਸਤਾਨ ਦਾ। ਅੱਛਾ ਜੀ। ਅਸੀਂ ਆਪਣਾ ਕੱਪੜੇ ਛੱਪੜੇ ਘਰੋਂ ਲਿਆਉਂਦੇ ਹਨ ਜੇਰੇ, ਜੋ ਸੂਟ ਇੱਕ ਲਿਆਂਦਾ ਸੀ, ਇੱਕ ਪੈਂਟ ਸ਼ਰਟ ਲਿਆਂਦੀ ਸੀ, ਸੂਟ ਲਿਆਂਦਾ, ਸੂਟ ਸੂਟ ਪਾਇਆ ਤੇ ਬੈਗ ਪਾਏ ਉਹਨੇ ਸਾਨੂੰ, ਉੱਥੇ ਸਮਾਨ ਵੀ ਇਹਨੇ ਕਿਹਾ ਇੱਥੋਂ ਖਰੀਦ ਲਵੋ, ਅੱਗੋਂ ਨਹੀਂ ਲੱਭਣਾ ਆ। ਬਿਲਕੁਲ। ਤੇ ਹੋਰ ਉੱਥੇ ਉਹ ਕਿਹੜੇ ਆਪਣਾ ਉੱਥੇ ਤੁੰਮਣ ਵੀ ਦਿੰਦੇ ਨੇ ਇਰਾਨ ਦੇ ਵਿੱਚ। ਹਾਂ ਹਾਂ, ਇਰਾਨੀ ਪੈਸੇ ਜਿਹੜੇ ਨੇ ਜਿਨ੍ਹਾਂ ਦਾ ਅੱਗੇ ਜਾ ਕੇ ਤੁਸੀਂ ਸਿਰਫ ਪਾਣੀ ਪੀਣਾ ਹੁੰਦਾ ਹੀ ਆ। ਸਿਰਫ ਕਿੰਨੇ ਦੀ ਉਹ ਲੱਭਦੀ ਹੈ, ਮੇਰਾ ਖਿਆਲ ਹੈ 800 ਰੁਪਏ ਦੀ ਖਾਲੀ ਪਾਣੀ ਦੀ ਬੋਤਲ ਲੱਭਦੀ ਹੋ ਨਿੱਕੀ ਜੀ, 800 ਤੁੰਮਣ ਦੀ ਕਿ 800 ਤੁੰਮਣ ਦੀ। ਹਾਂ ਹਾਂ, 800 ਤੁੰਮਣ ਪਾਕਿਸਤਾਨੀ ਕਿੰਨੇ, ਮੇਰਾ ਖਿਆਲ 500 ਰੁਪਇਆ ਬਣ ਜਾਂਦਾ। ਨਹੀਂ ਨਹੀਂ, ਤੁੰਮਣ ਜਿਹੜਾ ਤੁੰਮਣ 1000 ਪਾਕਿਸਤਾਨੀ ਹੋਵੇ ਨਾ ਤੇ 1000 ਪਾਕਿਸਤਾਨੀ ਬਣਦਾ, 1 ਲੱਖ ਤੁੰਮਣ। ਵੈਸੇ 1 ਲੱਖ ਤੁੰਮਣ ਬਣਦਾ ਪਰ ਉਹ ਤੁਹਾਨੂੰ 1000 ਦਾ ਸਦਾ ਬਾਹਰ ਹੋਟਲ ਦੇ ਵਿੱਚ 30,000 ਤੁੰਮਣ ਜਾਂ 40,000 ਤੁੰਮਣ ਦੇਣਾ, ਇਸ ਤੋਂ ਜ਼ਿਆਦਾ ਨਹੀਂ ਦਿੰਦਾ। ਇਸ ਤੋਂ ਵੱਧ ਨਹੀਂ ਦਿੰਦੇ, ਇੰਨਾ ਹੀ ਉਹਨਾਂ ਦੇ ਅੱਛਾ। ਅਸੀਂ ਤੁੰਮਣ ਲੈ ਲਿਓ, ਉਹ ਕਹਿੰਦੇ ਇੱਥੇ ਹੀ ਵੱਧ ਲੱਭਦੇ ਨੇ, ਅੱਗੋਂ ਘੱਟ ਲੱਭਣਗੇ ਤੁਹਾਨੂੰ। ਅੱਛਾ, ਅਸੀਂ ਲੈ ਲਏ ਤੇ ਫਿਰ ਮੈਂ ਉਹਨੇ ਸਾਨੂੰ ਥੱਲੇ ਲਾਇਆ ਉੱਤੋਂ ਤੇ ਅੱਗੇ ਰਸ਼ਕਾ ਲੱਗੇ, ਰਸ਼ਕੇ ਦੇ ਵਿੱਚ 6-6 ਕਰਕੇ ਪਤਾ ਨਹੀਂ ਕਿਹੜੀ ਜਗ੍ਹਾ ਉਹਨੇ ਰਸ਼ਕਿਆ ਲਿਆ ਦੱਸਿਆ ਸਾਨੂੰ ਉੱਥੇ ਲੈ ਗਿਆ, ਜਿੱਥੇ ਦੂਜੀਆਂ ਬੱਸਾਂ ਖਲੋਤੀਆਂ ਹੁੰਦੀਆਂ ਨੇ, ਵੱਡੀਆਂ ਵੱਡੀਆਂ ਬੱਸਾਂ ਹਨ, ਪੁਰਾਣੇ ਮਾਡਲ ਦੀਆਂ ਪੁਰਾਣੀਆਂ, ਉਹ ਲੈ ਗਿਆ ਉਹਨੇ ਜਾ ਕੇ ਬੱਸ ਦੇ ਥੱਲੇ। ਆ ਸਾਹਿਬ ਜਗ੍ਹਾ ਬਣੀ ਹੈ, ਇਹ ਨਹੀਂ ਕਿ ਬੱਸ ਦੀਆਂ ਸੀਟਾਂ ਤੇ ਪਾਇਆ। ਅੱਛਾ ਜੀ। ਅਸੀਂ ਉਹ ਬੱਸ ਦੇ ਥੱਲੇ ਉਹਨੇ ਫੱਟਾ ਜਿਹਾ ਲਾਇਆ ਵੇ ਤੇ ਇੰਨੀ ਕੁ ਮੇਰਾ ਖਿਆਲ ਸੀਟ ਨੀ, ਸੀਟ ਸੀਟ ਦੀ ਜਗ੍ਹਾ ਸੀ, ਉਹਨੇ ਸੀਟ ਪੁੱਟੀ ਹੈ, ਫਿਰ ਉਹ ਜਗ੍ਹਾ ਪੁੱਟੀ, ਉਹਨੇ ਕਿਹਾ ਫਟਾਫਟ ਥੱਲੇ ਵੜੀ ਜਾਓ। ਅੱਛਾ ਜੀ। ਨੇਰਾ ਕੋਪ ਦੇ ਥੱਲੇ ਇੰਜਨ ਦੀ ਬੋ ਤੇ ਧੂੰਆਂ, ਉੱਥੇ ਫਿਰ ਵੜਨ ਲੱਗੇ ਅਸੀਂ ਰੋਪੇ। ਹਾਂ ਗਿਆ, ਨਹੀਂ ਇਹ ਕਿੱਥੇ ਅਸੀਂ ਵੜਨ ਲੱਗੇ, ਇੱਥੇ ਮਰ ਜਾਵਾਂਗੇ। ਮੇਰਾ ਖਿਆਲ ਕਿ 3 ਜਾਂ 4 ਜਣੇ ਬੇਹੋਸ਼ ਹੋਏ ਸੀ ਉਸ ਟਾਈਮ। ਓਏ ਹੋਏ, ਕਿੰਨੇ ਅਸੀਂ ਕੋਈ, ਮੇਰਾ ਖਿਆਲ 9 ਘੰਟੇ ਉਸ ਗੱਡੀ ਦੇ ਵਿੱਚ। ਬਈ ਯੂਰਪ ਕੀ ਕਹਾਣੀ ਹੈ, 9 ਘੰਟੇ ਉਹਦੇ ਵਿੱਚ ਸਫ਼ਰ ਕੀਤਾ ਸੀ ਬੱਸ ਦੇ ਵਿੱਚ ਤੇ ਰੇਗਿਸਤਾਨ ਜਦੋਂ ਆ ਗਿਆ। ਬੱਸ ਕੀ ਡਿੱਕੀ ਕੇ ਅੰਦਰ, ਬੱਸ ਕੀ ਡਿੱਕੀ ਕੇ ਅੰਦਰ ਸੀ ਆ ਨਾ, ਬੱਸ ਕੀ ਬੱਸ ਦੀ ਡਿੱਕੀ ਦੇ ਅੰਦਰ, ਉਹ ਜਿਹੜੀ ਥੱਲੇ ਆਪਣਾ, ਬਿਲਕੁਲ ਜਿਹਦਾ ਸਮਾਨ ਰੱਖੀਦਾ, ਸਮਾਨ ਜਿਹਦਾ ਸਮਾਨ ਰੱਖਦੇ ਨੇ ਨਾ, ਉੱਥੇ ਬਈਰੀ ਬੜੇ ਰਹਿ ਨੇ। ਅੱਛਾ, ਤੇ ਅਸੀਂ ਕੀਤਾ ਕੋਈ 9 ਘੰਟੇ ਉਹਦੇ ਸਫ਼ਰ ਕੀਤਾ ਵੇ। ਹਾਂ, ਕੋਈ ਇਹੀ 6 ਦਾ ਟਾਈਮ ਸੀਗਾ, 6 ਤੋਂ 9 ਕਿੰਨੇ ਬਣ ਜਾਂਦੇ, 6 ਤੋਂ 9 ਰਾਤ ਦੇ ਮੇਰਾ ਖਿਆਲ 3 ਵਜੇ ਨਾ ਗੱਡੀ ਨਹੀਂ ਖਿਲਾ ਰਿਹਾ, 15 ਘੰਟੇ ਨਹੀਂ ਨਹੀਂ ਔਰ 9 ਘੰਟੇ ਗੱਡੀ ਚੱਲੀ ਸੀ। ਅੱਛਾ, 6 ਵਜੇ ਜਾਂ 5 ਵਜੇ ਬੈਠੇ। ਅੱਛਾ, ਤੇ ਘੱਟ ਹੀ ਵਾਧਾ ਹੋ ਸਕਦਾ, ਲੇਕਿਨ ਹਨੇਰਾ ਸੀ ਜਦੋਂ ਅਸੀਂ ਲੱਥੇ ਤੇ ਇੰਜ ਉਹਨੇ ਲਾ ਤਾ ਨੇ ਰੇਗਿਸਤਾਨ ਤੇ ਦੌੜ ਲਾਓ। ਮੇਰਾ ਖਿਆਲ ਕੋਈ 1.5 ਘੰਟੇ ਨੱਸਦੇ ਰਹੇ ਖਾਲੀ ਰੇਤ ਤੇ। ਅੱਛਾ, ਕੋਈ ਦੁਨੀਆਂ ਦੀ ਸ਼ੈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਇਕੱਲੇ ਹੀ ਨੱਸਣ ਨੇ ਉਹ ਗੱਡੀ ਲੈ ਕੇ ਤੁਰ ਗਿਆ। ਅੱਛਾ, ਨੱਸੀ ਜਾ ਰਿਹਾ ਫਿਰ ਯਕਦਮ ਅੱਗੋਂ ਲਾਈਟਾਂ ਪਈਆਂ ਡਾਲਿਆਂ ਨੂੰ। ਅੱਛਾ, ਹਨੇਰੇ 'ਚ ਕਿਤੇ ਖਲੋਤੇ ਆ, ਫਿਰ ਉਹ ਡਾਲਿਆਂ ਕੋ ਗਏ ਆ ਉਹਨਾਂ ਦੇ। ਕਿੰਨੇ ਲੱਥੇ ਸੋ ਤੂੰ? ਬੰਦੇ ਹੈ ਹਾਂ, ਮੇਰਾ ਖਿਆਲ ਕੋਈ 40 ਤੋਂ 50 ਬੰਦੇ ਹਾਂ ਗੱਡੀ, ਇੱਕ ਬੱਸ 'ਚ ਹੀ ਨਿਕਲੇ, ਇੱਕ ਬੱਸ 'ਚ ਪਹਿਲਾਂ ਵੀ ਹੋ ਰਹੇ ਹਨ ਵਿੱਚ, ਪਤਾ ਨਹੀਂ ਕਿੱਥੋਂ ਕਿੱਥੋਂ ਇਕੱਠੇ ਉਹਨਾਂ ਕੀਤੇ, ਕਿੱਥੋਂ ਕਿੱਥੋਂ ਗੇਮਾਂ ਆਈਆਂ, ਕਿੱਥੇ ਕਿੱਥੇ ਵਾੜੇ ਸੀ ਉਹਨਾਂ ਗੱਡੀਆਂ, ਕਿੱਥੇ ਵਾੜੇ। ਫਿਰ ਅਸੀਂ ਜਦੋਂ ਵੜੇ ਆ ਨਾ, ਬੰਦੇ ਇੰਜ ਫਸ ਕੇ ਵਿੱਚ ਬੈਠੇ, ਪੈਰਾਂ ਭਾਰ ਬੈਠੇ ਤੇ ਸਿਰ ਵੀ ਨਹੀਂ ਤਾਂ ਹੁੰਦਾ, ਤੇ 9 ਘੰਟੇ ਇੰਜ ਬਹਿ ਕੇ ਸਫ਼ਰ ਕੀਤਾ ਜਿਹਦੇ ਵਿੱਚ 4-5 ਜਣੇ ਬੇਹੋਸ਼ ਹੋਏ। ਓਏ ਹੋਏ। ਤੇ ਫਿਰ ਆਪਣਾ ਅਸੀਂ ਆਏ ਉੱਥੇ ਬਲੋਚਿਸਤਾਨ, ਉੱਥੇ ਰੇਗਿਸਤਾਨ ਦੇ ਵਿੱਚ, ਉੱਥੋਂ ਗੱਡੀਆਂ ਨੇ ਸਾਨੂੰ ਚੁੱਕਿਆ ਡਾਲਿਆ ਨੇ ਤੇ ਸਾਨੂੰ ਉਹਨਾਂ ਆਖਿਆ ਜੀ ਤੁਹਾਡਾ ਸਫ਼ਰ ਹੈ ਬਲੋਚਿਸਤਾਨ ਦਾ, ਹਨੇਰੇ ਦੇ ਵਿੱਚ ਹੀ। ਹਾਂ, ਉਹਨਾਂ ਡਾਲਿਆਂ ਦੀਆਂ ਲਾਈਟਾਂ ਦੇ ਅੱਗੇ ਅੱਗੇ ਕਰਕੇ ਨਾ ਇੱਕ ਇੱਕ ਬੰਦਾ, ਤੇ ਕਿਹਾ ਜੀ 500-500 ਪਾਕਿਸਤਾਨੀ ਦਿਓ ਸਾਨੂੰ। ਅੱਛਾ, 500-500 ਰੁਪਈਆ ਉਹਨਾਂ ਸਾਨੂੰ ਦਿੱਤਾ, ਲਿਆ ਵੀ ਸਾਡੇ ਕੋਲ, ਬਲਕਿ 500-500 ਲੈ ਕੇ ਤੇ ਫਿਰ ਉਹਨਾਂ ਸਫ਼ਰ ਕੀਤਾ, ਬਾਇਆ ਉਹਦੇ ਡਾਲੇ ਤੇ, ਤੇ ਸਾਡਾ ਸਫ਼ਰ ਸ਼ੁਰੂ ਹੋ ਗਿਆ ਕਿੱਥੋਂ ਦਾ, ਬਲੋਚਿਸਤਾਨ ਦਾ। ਬਲੋਚਿਸਤਾਨ ਅਸੀਂ ਚਲੇ ਗਏ, ਬਲੋਚਿਸਤਾਨ ਚਲੇ ਗਏ ਤੇ ਬਲੋਚਿਸਤਾਨ ਦੇ ਦਿਨ ਦੇ ਵੱਜ ਗਏ, ਕੋਈ 2 ਵਜੇ ਅਸੀਂ ਉੱਥੇ ਪਹੁੰਚੇ। ਸਾਰਾ ਦਿਨ ਗੱਡੀਆਂ, ਮਤਲਬ ਕਿ ਰਾਤ ਵੀ ਅੱਧੀ ਚੱਲਦੀ ਰਹੀ ਆ ਉੱਧਰ ਕੀ ਨਾਲੇ ਦਾ, ਬਲੋਚਿਸਤਾਨ ਜਾਂਦੇ ਹਾਂ ਰਸਤੇ ਦੇ ਵਿੱਚ, ਬਹੁਤ ਲੰਮਾ ਸਫ਼ਰ ਸੀ। ਫਿਰ ਅਸੀਂ ਪਹੁੰਚੇ ਉੱਥੇ ਬਲੋਚਿਸਤਾਨ ਪਹੁੰਚੇ, ਜਿੱਥੇ ਉਹਨੇ ਜਾ ਕੇ ਸਾਨੂੰ ਲਾਉਣਾ ਸੇਫ ਸੀ। ਤੇ ਅਸੀਂ ਕਿੰਨੇ ਜਣੇ ਹਾਂ, 50 ਬੰਦੇ ਹਾਂ, 3 ਡਾਲੇ ਹਨ, 2 ਡਾਲੇ, 50-50 25-1 ਚ ਤੇ 25-1 50 ਡਾਲੇ। ਮੇਰਾ ਖਿਆਲ ਅਬ 2 ਡਾਲੇ, ਅਬ ਇੱਕ ਬ੍ਰੇਕ ਲੈ ਲੈਤੇ ਹੈ ਤੋ ਇਨਸ਼ਾਅੱਲਾ ਜਨਾਬ ਆਜ ਕਾ ਜੋ ਹੈ ਨਾ ਵੋ ਟੌਪਿਕ ਹਮ ਯਹਾਂ ਪੇ ਕਲੋਜ਼ ਕਰਤੇ ਹੈ, ਤੋ ਕਿਉਂਕਿ ਸਕੂਲ ਕਾ ਟਾਈਮ ਹੋ ਰਹਾ ਹੈ। ਤੋ ਇਨਸ਼ਾਅੱਲਾ ਨੈਕਸਟ ਜੋ ਹੈ ਨਾ ਵੋ ਦੂਸਰਾ ਪਾਰਟ ਆਪਨੇ ਦੇਖਣਾ ਹੈ, ਤੋ ਉਸ ਵੀਡੀਓ ਮੇਂ ਦੇਖੇਂਗੇ। ਯੇ ਚਾਂਦੂ ਭਾਈ ਹੈ, ਇਨਕੀ ਵੀਡੀਓਜ਼ ਕੋ ਵੀ ਆਪਨੇ ਲਾਈਕ ਕਰਨਾ ਹੈ ਔਰ ਇਨਕੇ ਲਈ ਖੁਸੂਸੀ ਦੁਆ ਕਰਨੀ ਹੈ, ਅੱਲਾਹ ਤਾਲਾ ਇਨਕੇ ਸਨੀਆ ਜੋ ਹੈ ਨਾ ਵੋ ਇਨਕੇ ਲਈ ਪੈਰਾ ਕਰੇ। ਔਰ ਚੈਨਲ ਕੋ ਜੋ ਫਰੈਂਡਸ ਨਏ ਆਏ ਹੈ, ਆਪਕੋ ਪਤਾ ਹੀ ਹੈ ਕਿ ਸਬਸਕ੍ਰਾਈਬ ਕਰਨਾ ਹੈ, ਲਾਈਕ ਕਰਨਾ ਹੈ ਔਰ ਬੈਲ ਕਾ ਆਇਕਨ ਜ਼ਰੂਰ ਪ੍ਰੈਸ ਕਰਨਾ ਹੈ, ਤਾਂ ਕਿ ਚਾਂਦੂ ਭਾਈ ਕੀ ਪੂਰੀ ਸਟੋਰੀ ਆਪਨੇ ਸੁਣਨੀ ਹੈ ਤੋ ਆਪ ਪਰ ਹਰ ਵੀਡੀਓ ਜੋ ਹੈ ਵੋ ਬਰ ਵਕਤ ਪਹੁੰਚ ਸਕੇ। ਤੋ ਬਹੁਤ ਸ਼ੁਕਰੀਆ, ਅੱਲਾਹ ਹਾਫਿਜ਼, ਮਿਲਤੇ ਹੈ ਨੈਕਸਟ ਨਈ ਵੀਡੀਓ ਕੇ ਸਾਥ, ਅੱਲਾਹ ਹਾਫਿਜ਼।